अस्सलाम वालेकुम दोस्तों, ये पड़कन 4 सिलेंडर का इंजन है। 400 सीरीज़ का 404D। ये असी फ्रंट पुली रिमूव करूँगे, ऑयल पंप रिमूव करूँगे, पिस्टन रिमूव करूँगे। ये तुहाडे नाल वीडियो शेयर करन लगे। ये असी पुलर एक बनाया है जिहड़ा पुली दे उपर लगा दिता जाता है। जिहड़ा पहलों नट है सी उहनूं लूज कर लिया सी। हुण ये 3 बोल्ट इहदे विच उन्हां बोल्टां दे नाल असीं इहनूं लगा दूंगे ताकि जिहड़ी साडी पुली है वो आसानी दे नाल और ईजीली रिमूव हो जाए। असीं इहनूं ला के ताकि दूसरा जिहड़ा है अगला काम जिहड़ा कवर लाउण वाला वो करिए ताकि ऑयल पंप जिहड़ा है वो रिमूव कर सकीए। ते इसदा करके जिहड़ा तुसीं जिहड़ी अगर किसी दोस्त ने सील चेंज करनी होवे वो सील चेंज करन लई भी आ पुली इहनूं उतारनी पैनी है। इहनूं उतार के इहनूं पुली नूं ला के ते फिर तुसीं इहदी सील चेंज कर सकदे हो। क्योंकि अगर तुसीं हैमर दे नाल इहनूं चोटा लाओगे तो या किसी चीज़ दे नाल पिछों बैक साइड तो बाज़ दफ़ा पुली है जिहड़ी हुण क्रैक हो जाती है किसी जगह तो इसदा करके जिहड़ा बैल्ट है वो खराब करती है। ये ज़्यादातर कोशिश करिया करो कि टूल दे नाल तुसीं उहनूं लाया करो, चाहे टूल आप बना लिया करो। असीं भी आप ही टूल बनाया है पुलर। ते ये पुलर बनाउणा आसान है। ਇਹਦੀ अगली साइड ਤੇ एक नट रख के वेल्ड किया है। सुराख कीते ने 4 3 सुराख पुली के सामने बराबर कीते ने, एक सेंटर च किया है और आह नॉर्मल बोल्ट ने वो असीं लगाते हैं इनू ताकि जिहड़ा है साडा पुलर बन जाए। आ तुसीं देख लो ये पुलर बन गया है। ਇਹਦੇ ਨਾਲ आसानी ਦੇ ਨਾਲ ईजीली ये पुली रिमूव हो जानी है। ਹੁਣ पुली रिमूव हो गई है। ਅਸੀਂ ਅੱਗੇ ਨਟ ਲੱਗਾ ਛੱਡਿਆ ਸੀ ਤਾਂ ਕਿ ਜਿਹੜੀ ਪੁਲੀ ਥੱਲੇ ਨਾ ਡਿੱਗੇ ਤੇ ਉਹ ਹੁਣ ਸਾਡਾ ਰਿਮੂਵ ਹੋ ਗਈ ਪੁਲੀ। ਅਸੀਂ ਉੱਤੋਂ ਜਿਹੜਾ ਪੁੱਲਰ ਹੈ ਆਪਣਾ ਉਹਨੂੰ ਖੋਲ ਲੂਗੇ ਤਾਂ ਖੋਲ੍ਹਣ ਤੋਂ ਬਾਅਦ ਜਿਹੜਾ ਹੈ ਅਸੀਂ ਤੁਹਾਨੂੰ ਜਿਹੜਾ ਨਟ ਜਿਹੜਾ ਹੈ ਉਹ ਉਤਾਰ ਕੇ ਪੁਲੀ ਵੀ ਉਤਾਰ ਕੇ ਦਿਖਾਉਂਦੇ ਹਾਂ। ਹਾਂ ਤੇ ਦੇ ਅਸੀਂ ਜਿਹੜੇ ਨੇ ਬੋਲਟ ਇਹਨਾਂ ਨੂੰ ਹੁਣ ਖੋਲ ਲੈਣ ਲੱਗੇ ਨੇ। ਆ ਦੇਖੋ ਦੋ ਖੁੱਲ ਗਏ ਨੇ, ਤੀਸਰਾ ਵੀ ਖੋਲ ਦਿੱਤਾ ਜਾ ਰਿਹਾ ਹੈ। ਇਹ ਤਿੰਨੇ ਬੋਲਟ ਖੁੱਲ ਗਏ ਨੇ। ਆ ਜਿਹੜਾ ਨਟ ਹੈ ਉੱਪਰ ਲੱਗਾ ਇਹਨੂੰ 36 mm ਦੀ ਸਾਕਟ ਲੱਗਣੀ ਹੈ। 36 mm और ਇਹਨੂੰ 36 mm ਦੀ ਸਾਕਟ ਲੱਗਣੀ ਹੈ। ਔਰ ਇਸ ਪੁਲੀ ਦੇ ਅੰਦਰ ਇੱਕ ਕਾਟਰ ਹੈ ਛੋਟੀ ਜਿਹੀ। ਤੁਸੀਂ ਉਹ ਕਾਟਰ ਰਿਮੂਵ ਕਰੋਗੇ ਤਾਂ ਤੁਸੀਂ ਫਰੰਟ ਸੀਲ ਜਿਹੜੀ ਹੈ ਉਹ ਕਰ ਸਕਦੇ ਆ। ਅਸੀਂ ਉੱਪਰ ਵਾਲਾ ਕਵਰ ਲਾਤਾ, ਆਇਲ ਪੰਪ ਆ ਗਿਆ ਹੈ। ਆਇਲ ਪੰਪ ਦਾ ਅਸੀਂ ਸਾਰਿਆਂ ਤੋਂ ਪਹਿਲੋਂ ਲਾ ਕੇ ਜਿਹੜਾ ਹੈ ਉਹਨੂੰ ਰਿਮੂਵ ਕਰਨ ਲੱਗੇ ਆ। ਅਸੀਂ ਜਿਹੜਾ ਲਾ ਕੇ ਉਹ ਰਿਮੂਵ ਕਰ ਲਿਆ ਆਇਲ ਪੰਪ ਦਾ। ਇਹ ਲਾਕ ਤੋਂ ਬਾਅਦ ਹੁਣ ਅਸੀਂ ਜਿਹੜਾ ਅਗਲਾ ਹੈ ਹਿੱਸਾ ਆ ਜਿਹੜੀ ਅੱਗੇ ਡਾਵਲ ਨੇ ਤੇ ਸਪਰਿੰਗ ਵਾਸ਼ਰਾਂ ਨੇ, ਇੱਕ ਵਾਸ਼ਰ, 2 ਵਾਸ਼ਰ, ਦੋ ਪਤਲੀਆਂ ਬਰੀਕ ਵਾਸ਼ਰਾਂ ਨੇ। ਆਇਲ ਪੰਪ ਦਾ ਹਿੱਸਾ ਨੇ। ਆਇਲ ਪੰਪ ਇਸ ਦੇ ਅੰਦਰ ਅੱਗੇ ਪਲੇਟ ਲੱਗੀ ਹੈ ਕਵਰ ਕਰਨ ਨੂੰ ਤਾਂ ਕਿ ਆਇਲ ਜਿਹੜਾ ਹੈ ਉਹ ਬਾਹਰ ਨਾ ਆਵੇ ਪ੍ਰੈਸ਼ਰ ਜ਼ਿਆਦਾ। ਇਹ ਉਹ ਪਲੇਟ ਨੇ ਆਇਲ ਪੰਪ ਦੇ। ਇਹ ਨਾਲ ਗੇਅਰ ਦੇ ਨਾਲ ਨੇ ਆਇਲ ਪੰਪ। अगर तुसी दोस्तां ने चेंज करना हो तो कंप्लीट चेंज होंदा है इहदा गेयर भी ये भी। अगर ना भी अंदर वाला हिस्सा भी मिल जाता है, स्प्रिंग उपर लगा होया है वो स्प्रिंग कढ़ के अगर किसी नूं अंदर वाला हिस्सा अवेलेबल है तो वो भी चेंज कर सकते हैं। हुण असी ये ऑयल पंप रिमूव करता है। हुण असी जिहड़ा है पिस्टन वो रिमूव करूँगे बैक साइड तो ताकि ਹੁਣ ਜਿਹੜਾ ਅਸੀਂ ਚੈਂਬਰ ਜਿਹੜਾ ਹੈ ਸਾਹਮਣੇ ਉਹ ਰਿਮੂਵ ਕਰ ਰਹੇ ਹਾਂ। ਇਹਨੂੰ ਖੋਲ ਕੇ ਤੈਨੂੰ ਹੁਣ ਅਸੀਂ ਬੈਕ ਸਾਈਡ ਤੋਂ ਜਿਹੜੇ ਪਿਸਟਨ ਵਾਲੇ ਜਿਹੜੇ ਨੇ ਉਹ ਵੀ ਦਿਖਾਉਂਗੇ। ਇਹ ਜਿਹੜਾ ਚੈਂਬਰ ਨੂੰ ਸਾਕਟ ਹੈ ਉਹ 8 mm ਦੀ ਲੱਗੀ ਹੈ। ਟੂਲ ਜਿਹੜਾ ਹੈ
ਹੁਣ ਅਸੀਂ ਪੂਰਾ ਕਵਰ ਖੋਲ ਲਿਆ ਹੈ। ਇਹਦਾ ਚੈਂਬਰ ਖੋਲ ਦਿੱਤਾ ਗਿਆ ਹੈ। ਆਹ ਦੇਖੋ ਜੀ ਚੈਂਬਰ ਖੁੱਲ ਗਿਆ ਹੈ। ਆਇਲ ਪੰਪ ਦੀ ਜਿਹਨੂੰ ਆਇਲ ਜਾਂਦਾ ਹੈ ਜਿਹਦੇ ਥਰੂ ਪਾਈਪਲਾਈਨ, ਇਹ ਉਹ ਨੇ। ਹੁਣ ਅਸੀਂ ਇਹਨੂੰ ਰਿਮੂਵ ਕਰੂਗੇ। ਇਹਨੂੰ 10 ਦੀ ਲੱਗਣੀ ਹੈ ਸਾਕਟ, ਜਾਂ ਸਪਾਈਨਰ ਤੁਸੀਂ ਲਾ ਸਕਦੇ 10 mm ਦਾ। ਅਸੀਂ ਇਹਨੂੰ ਵੀ ਰਿਮੂਵ ਕਰਕੇ ਫਿਰ ਪਿਸਟਨ ਰਿਮੂਵ ਕਰੂਗੇ। ਔਰ ਇਨਸ਼ਾਅੱਲਾ ਅਸੀਂ ਨਵੀਂ ਵੀਡੀਓ ਬਣਾਉਂਗੇ ਜਿਹਦੇ ਵਿੱਚ ਕੰਪਲੀਟ ਓਵਰਹਾਲ ਦੱਸਿਆ ਜਾਂਦਾ ਹੈ, ਰਿੰਗ ਪਿਸਟਨ ਔਰ ਇਹਦਾ ਆਇਲ ਪੰਪ ਦੀ ਫਿਟਿੰਗ, ਟੈਂਪਰ ਐਡਜਸਟਰ ਦੀ ਫਿਟਿੰਗ। ਇਨਸ਼ਾਅੱਲਾ ਅਸੀਂ ਉਹ ਵੀ ਵੀਡੀਓ ਬਣਾ ਕੇ ਤੁਹਾਡੇ ਦੋਸਤਾਂ ਨਾਲ ਸ਼ੇਅਰ ਕਰੋਗੇ। ਔਰ ਇਹਦਾ ਆਇਲ ਡੀਜ਼ਲ ਪੰਪ ਰਿਮੂਵ ਕਰਨ ਦੀ ਵੀਡੀਓ, ਡੀਜ਼ਲ ਪੰਪ ਲਾਉਣ ਦੀ ਵੀਡੀਓ। ਅਸੀਂ ਜਾਲੀ ਖੋਲ ਲਈਏ। ਆਇਲ ਦਾ ਪਾਈਪ ਜਿਹੜਾ ਹੈ ਇਹ ਵੀ ਰਿਮੂਵ ਕਰ ਲਿਆ। ਇਹਨੂੰ ਅਗਲੀ ਸਾਈਡ ਤੇ ਵਾਸ਼ਰ ਹੁੰਦੀ ਹੈ, ਉਹ ਰਿੰਗ ਹੁੰਦਾ ਹੈ ਰਬੜ ਦਾ। ਜਿਹੜੇ ਬੋਲਟ ਨਟ ਨੇ ਉਹਨਾਂ ਨੂੰ ਲੂਜ਼ ਕਰ ਦੂੰਗੇ ਬੋਲਟਾਂ ਤੋਂ। ਲੂਜ਼ ਕਰਕੇ ਤੇ ਅਸੀਂ ਹੁਣ ਜਿਹੜੇ ਪਿਸਟਨ ਨੇ ਉਹਨਾਂ ਨੂੰ ਬਾਹਰ ਰਿਮੂਵ ਕਰੂਗੇ। ਪਿਸਟਨ ਅਸੀਂ ਬਾਹਰ ਰਿਮੂਵ ਕਰ ਰਹੇ ਹਾਂ। ਦੋਸਤੋ ਜਿਹੜੀ ਕ੍ਰੈਂਕ ਸ਼ਾਫਟ ਅਗਰ ਤੁਸੀਂ ਰਿਮੂਵ ਕਰਨੀ ਹੋਵੇ ਤੇ ਇਹਦੇ ਵਿੱਚ ਇੱਕ ਆਇਲ ਪ੍ਰੈਸ਼ਰ ਲੱਗਾ ਹੁੰਦਾ ਹੈ, ਸੈਂਸਰ ਜਿਹੜਾ ਸਾਡਾ ਆਇਲ ਦਾ ਪ੍ਰੈਸ਼ਰ ਅਗਰ ਜ਼ਿਆਦਾ ਹੋ ਜਾਵੇ, ਆਇਲ ਪ੍ਰੈਸ਼ਰ ਰਿਲੀਫ ਵਾਲਵ, ਉਹਨੂੰ ਸਾਰਿਆਂ ਤੋਂ ਪਹਿਲਾਂ ਓਪਨ ਕਰ ਲਿਆ ਕਰੋ। ਕਿਉਂਕਿ ਬਾਅਦ ਦਫਾ ਦੋਸਤ ਓਪਨ ਨਹੀਂ ਕਰਦੇ ਤੇ ਜਿੱਦਾਂ ਕਰੈਕ ਕੱਢਦੇ ਨੇ ਜ਼ੋਰ ਲੱਗਦੇ, ਉਹ ਆਇਲ ਪ੍ਰੈਸ਼ਰ ਰਿਲੀਫ ਵਾਲ ਜਿਹੜਾ ਹੈ ਉਹ ਖਰਾਬ ਹੋ ਜਾਂਦਾ। ਆਇਲ ਪ੍ਰੈਸ਼ਰ ਰਿਲੀਫ ਵਾਲ ਉਹਨੂੰ ਬਾਹਰਲੀ ਸਾਈਡ ਤੇ ਲੱਗਾ ਹੁੰਦਾ ਹੈ, ਉਹਨੂੰ ਓਪਨ ਕਰ ਲਿਆ ਕਰੋ ਤਾਂ ਕਿ ਉਹ ਡੈਮੇਜ ਹੋਣ ਤੋਂ ਬਚ ਸਕੇ। ਆਹ ਹੁਣ ਅਸੀਂ ਪਿਸਟਨ ਜਿਹੜਾ ਨੇ ਉਹ ਇਹ ਕੱਢਦੇ ਲੱਗੇ ਨੇ ਜੀ। ਆਹ ਪਿਸਟਨ ਤੁਸੀਂ ਇਹ ਦੇਖੋ ਜੀ, ਆਹ ਰਿਮੂਵ ਹੋ ਗਿਆ ਪਿਸਟਨ। ਔਰ ਪਿਸਟਨ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਆਹ ਕੰਡੀਸ਼ਨ ਹੈ ਪਿਸਟਨ ਦੀ। ਜਿਹੜਾ ਬੋਰ ਸਾਨੂੰ ਨਵਾਂ ਕਰਵਾਉਣਾ ਪਊ ਤਾਂ ਕਿ ਸਾਡਾ ਇੰਜਨ ਸਹੀ ਹੋ ਜਾਵੇ। ਆਹ ਚਾਰੋਂ ਪਿਸਟਨ ਨੇ ਆ ਕਰੈਂਕ। ਅਗਰ ਸਾਡੀ ਵੀਡੀਓ ਅੱਛੀ ਲੱਗੇ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਵਿਜ਼ਿਟ ਕਰੋ।